कहते ने जिंदगी दे हर सवाल दा जवाब बनना है, खुलिया अखा नाल वेख्या हर सुपना करना है, कदम पावे छोटे पुट्टे कोई रोसा नहीं, मंजिल है सामने ते टीसी आले बेर ते निशाना जड़ना है। ये कहना है जी ओना मुत्यारा दा जो पहुंचिया ने इस महामंच ते, नाम है जसदा सनसर प्रेजेंट्स मिस पीटीसी पंजाबी 2022। हुण मिलेगी सूरत ते सीरत नू एक नवी पहचान। साड़े शो दे टाइटल स्पॉन्सर ने सनसिल्क, पाओ दो गुना मजबूत दिस देवाल सनसिल्क दे नाल, थिक एंड लॉन्ग शैम्पू बजे दुनिया खोले स्टाइल। साड़े शो दे को प्रेजेंटर ने कोलगेट, स्माइल करो और शुरू हो जाओ, एंड कोका कोला। एसोसिएट स्पॉन्सर ने देशभगत यूनिवर्सिटी एंड जॉली फैट गो। दोस्तों कहंदे ने कि इस महामंच ते पहुंचना अपने आप दे विच एक बहुत वड्डी उपलब्धि है, ते अज इस उपलब्धि दा ऑडिशंस राउंड चल रहा है फिलहाल, ते है अज तीसरा एपिसोड। इस तो बाद मुटियारा जो होणगे सिलेक्ट, ओ पहुंचणगे जी स्टूडियो राउंड दे विच, ते जो कर रहे ने इना मुटियारा दी परख, जो कर रहे ने इना नु सिलेक्ट, आओ कर लिए जल्दी जल्दी ओना दे नाल मुलाकात, ते करिए ओना दा स्वागत। प्लीज वेलकम वन एंड ओनली सतिंदर सत्ती जी, handsome and dashing gabru Gavi Chahal, the beautiful and gorgeous Himanshi Khurana। Sat Sri Akal judges, tusi bahut sohne lag rahe ho, bahut zyada tuhanu vi curls bahut sohne lag rahe ne। Thank you ma'am, thank you so much। अच्छा हिमांशी, तो आज कितने के एक्साइटेड हो, बिकॉज़ लास्ट लॉट होने वाला है आज दा। मैं काफ़ी एक्साइटेड हाँ, और मैंने बहुत सारी उम्मीदा भी ने, मैं देखना चाहनी हाँ कि भी हुण अज दा जिहड़े जिन्ने भी कंटेस्टेंट्स आउणगियां वो किन्नी कु तैयारी नाल आईयां ने। ऑल राइट गैवी, एक नवा एपिसोड, एक नवी सवेर, एक नवी स्टार्ट है, की कहना चाहोगे आज की एक्सपेक्टेशंस ने? काफ़ी ज़्यादा ने जी, क्योंकि जिहड़ा साडा सब तो पहला एपिसोड सीगा वो तो बहुत ही घेंट गया सीगा, दूसरा बहुत वधिया सीगा। सो उम्मीद करदा जी भी जिन्ने जिन्नियां भी कुड़ियां अज आउणगियां वो भी बहुत वधिया होणगियां, ते बस लुकिंग फॉरवर्ड। सत्ती मैम, जिहड़ी फर्स्ट एपिसोड च मुटियारा आईयां सी, तुहानू इदां लगदा उन्होंने आप ही एक माइलस्टोन जिहा सैट करता है जिहदे नाल हुण सब कंपेयर हो रहीयां ने? जिन्नियां भी कुड़ियां आईयां ने उहनां दे सुपने ते सेम ही ने, बट हाँ अज क्योंकि लास्ट डे और इस तो बाद शायद कई बार कुड़ियां होंदियां कल कहिंदे वी कल नहीं जावांगे परसों चले जावांगे ऑडिशन लई, सो अज मैं मेरी बड़ी एक्सपेक्टेशन है कि वन ऑफ द बेस्ट पोटेंशियल ते टैलेंट आएगा। बिल्कुल जजेस, आई होप तुहानू अज बेस्ट मिले। सो मैं जानी हूँ बार, थैंक यू मैम, ते मैं मुटियारा नू अंदर भेजन दा सिलसिला शुरू कर। थैंक यू, थैंक यू। साडे पहले कंटेस्टेंट ने संदीप। सत श्री अकाल। सत श्री अकाल मैम। अच्छा कोई स्पेशल स्किल जो जजेस नू पसंद आएगी? हाँ जी, मैनू अपनी लिखत ते और अपने प्रेजेंटेशन और अपनी परफॉर्मेंस ते काफी ज्यादा कॉन्फिडेंस है, और बाकी वाहेगुरु मेहर करन। डेफिनेटली मेरे वालों तुहानू बहुत सारे बेस्ट विशेज, अंदर जाओ एंड रॉक द स्टेज, जजेस नू पूरा इंप्रेस करो। थैंक यू। मैं हाँ पंजाबीयत रूह वर्गी, जिथे वगदे पंज दरियावां, मापिया ना रखिया संदीप कौर, पंजाबी मेरा पहनावा, पढ़ी हाँ कॉलेज खालसा तो, हैकर नाल मेरा सिरनावा, सरदार गुरविंदर सिंह दी जम्मी जाई, पढ़दी हाँ कवितावां, मैं नच्चा गावा रज के, मैं दब के गिद्दा पावां, मैं खातर सभ्याचार दे हर जन्म पैदा हो मर जावां। हाँ जी सत श्री अकाल संदीप, फॉर्म तुहाडे पढ़ रहे सी, मल्टी टैलेंटेड हो, तुसी नैशनल प्लेयर भी हैगे हो। हाँ जी मैं बेसबॉल दी नैशनल प्लेयर रह चुकी हां। तुसी बाकी हुण दूजे पासे भी तुसी कहंदे जी आई लव टू बी अ स्टाइल मॉडल 24/7। यस, मैं 24/7 रेडी होके रहना पसंद करदी हां। तुहाडे अकॉर्डिंग मॉडल की है? मॉडल जो रैंप वॉक करदे ने, एक जो फैशन आइकन यूथ दे लई हुंदे आ, जो शायद, लेकिन मॉडल एक प्रॉपर प्रोफेशन हैगा आ, तुसी ओदी थोड़ी बहुत नॉलेज लेनी इज इंपॉर्टेंट। हाँ जी मैम, मैं ध्यान रखूंगी। की तैयार करके आंदे? भंगड़े दा शौक है। भंगड़े दा? हाँ जी। कैन वी हैव अ ट्रैक प्लीज? Thank you.
ਨੈਕਸਟ ਕੰਟੈਸਟੈਂਟ ਇਜ਼ ਜਗਦੀਪ ਕੌਰ। ਸਾਰੇ ਸਤਿਕਾਰਯੋਗ ਜੱਜਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਦੀਪ ਕੌਰ ਹੈ ਅਤੇ ਮੈਂ ਜ਼ਿਲ੍ਹਾ ਫਾਜ਼ਿਲਕਾ ਦੇ ਬਹੁਤ ਸੋਹਣੇ ਜਿਹੇ ਪਿੰਡ ਚੱਕ ਸੁਹੇਲੇ ਵਾਲਾ ਨੂੰ ਬਿਲੋਂਗ ਕਰਦੀ ਹਾਂ। ਮੇਰੇ ਸ਼ੌਂਕ ਨੇ ਗਿੱਧਾ ਅਤੇ ਭੰਗੜਾ, ਅਤੇ ਇਸ ਤੋਂ ਇਲਾਵਾ ਮੈਂ ਮਾਡਲਿੰਗ, ਐਕਟਿੰਗ ਅਤੇ ਸਿੰਗਿੰਗ ਦਾ ਵੀ ਸ਼ੌਂਕ ਰੱਖਦੀ ਹਾਂ। ਮੈਨੂੰ ਪਤਾ ਤੁਸੀਂ ਬੋਲਦੇ ਹੋਏ ਕਿੱਦਾਂ ਲੱਗ ਰਹੇ ਹੋ, ਜਿਵੇਂ ਟੇਪ ਥੋੜ੍ਹੀ ਫਾਰਵਰਡ ਨਹੀਂ ਕਰਦੀ ਜੀ। ਐਕਚੁਲੀ ਮੈਮ ਦਿਸ ਇਜ਼ ਵਨ ਆਫ ਮਾਈ ਵੀਕਨੈਸ, ਆਈ ਕੈਨ ਸੇ ਮੈਂ ਬਹੁਤ ਫਾਸਟ ਬੋਲਦੀ ਹਾਂ। ਐਕਚੁਲੀ ਕਿਹਾ ਤੁਹਾਨੂੰ ਪਹਿਲਾਂ ਵੀ ਕਿਸੇ? ਹਾਂਜੀ, ਬਹੁਤ ਵਾਰੀ। ਵੀਕਨੈਸ ਕਿਉਂ ਲੱਗਦੀ ਹੈ ਤੁਹਾਨੂੰ ਇਹ? ਬਿਕੋਜ਼ ਸਮਟਾਈਮ ਸਾਹਮਣੇ ਵਾਲੇ ਨੂੰ ਮੇਰੀ ਸਮਝ ਨਹੀਂ ਆਉਂਦੀ ਮੈਂ ਕੀ ਕਹਿਣਾ ਚਾਹ ਰਹੀ ਹਾਂ, ਕੀ ਐਕਸਪ੍ਰੈਸ ਕਰਨਾ ਚਾਹ ਰਹੀ ਹਾਂ, ਇਸ ਕਰਕੇ ਉਹ ਵੀਕਨੈਸ ਬਣ ਜਾਂਦੀ ਹੈ ਮੇਰੀ ਐਟ ਸਮ ਪੁਆਇੰਟ। ਚੰਗੀ ਗੱਲ ਹੈ ਕਿ ਤੁਹਾਨੂੰ ਆਪਣੀ ਕਮੀਆਂ ਦਾ ਪਤਾ ਹੈ। ਕੀ ਰੈਡੀ ਕੀਤਾ ਅੱਜ ਤੁਸੀਂ? ਐਕਟ ਤਿਆਰ ਕੀਤਾ ਮੈਮ ਮੈਂ, ਇੱਕ ਛੋਟਾ ਜਿਹਾ। ਠੀਕ ਹੈ। ਜੇ ਮੁੰਡੇ ਆ ਸਾਡੀ ਤੋਰ ਵੇ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਟੁੱਟ ਗਿਆ ਪਾਣੀ, ਲਿਆਉਂਦੀ ਦਾ ਵੇ ਲੱਕ ਟੁੱਟ ਗਿਆ ਪਾਣੀ ਲਿਆਉਂਦੀ ਦਾ। ਆ ਚੱਕ ਇਸੇ ਨਾਲ ਹੀ ਸਾਰ ਲਿਓ ਅੱਜ ਸਾਰਾ ਦਿਨ, ਮੈਥੋਂ ਨੀ ਦੁਬਾਰਾ ਗੇੜਾ ਲੱਗਦਾ ਹੁਣ ਉੱਥੋਂ ਜਾ ਕੇ ਪਾਣੀ ਲੈ ਕੇ ਆਉਣ ਲਈ ਤੁਹਾਡੇ ਲਈ। ਰੋਜ਼ ਇੰਨੀ ਵਾਰ ਤੁਰ ਤੁਰ ਕੇ ਪੈਰ ਦੁਖਣ ਲੱਗ ਗਏ, ਪਰ ਕੌਣ ਸਮਝਦਾ ਇਹਨਾਂ ਗੱਲਾਂ ਨੂੰ। ਆ ਨਾਲ ਦੇ ਪਿੰਡ ਵਾਲੀਆਂ ਦੇਖੀਆਂ, ਤੀਜੇ ਦਿਨੋਂ ਐਡੀ ਲੰਬੀ ਪੈਪ ਲੈ ਕੇ ਲੱਗੀਆਂ ਹੁੰਦੀਆਂ ਵਿਹੜੇ ਧੋਣ, ਜਿਵੇਂ ਪਤਾ ਨੀ ਕਿਹੜੀ ਜੰਨ ਬਾਉਣੀ ਹੋਵੇ ਪਾਣੀ ਨੂੰ, ਤਾਂ ਐ ਵਗਾਉਂਦੀਆਂ ਜਿਵੇਂ ਕੱਖਾਂ ਦੇ ਭਾਅ ਹੁੰਦਾ। ਉੱਤੋਂ ਅੱਜ ਕੱਲ੍ਹ ਦੇ ਨਵੇਂ ਚੋਚਲੇ ਸੁਣ ਲਓ, ਜਿਹੜੇ 2-in-1 ਵਾਲੀ ਟੂਟੀ ਬਾਰੇ ਤਾਂ ਸੁਣਿਆ ਹੋਣਾ ਤੁਸੀਂ, ਇੱਕ ਪਾਸੇ ਕਰੋ ਗਰਮ ਪਾਣੀ ਆਉਂਦਾ, ਦੂਜੇ ਪਾਸੇ ਕਰੋ ਠੰਡਾ ਆਉਂਦਾ। ਸੁਣਿਆ ਕਿ ਨਹੀਂ? ਚਲੋ ਅੱਗੇ ਦੱਸਦੀ ਹਾਂ ਮੈਂ ਇਹਦੇ ਬਾਰੇ, ਘਰ ਦਾ ਵੱਡਾ ਕੀ ਛੋਟਾ ਕੀ। ਸਵੇਰੇ ਉੱਠਦੇ ਆ ਸਾਰ ਜਾਂਦੇ ਆ ਸ਼ੈਂਕ ਕੋਲੇ, ਅੱਖਾਂ ਹੁੰਦੀਆਂ ਬੰਦ, ਛੱਡ ਦਿੰਦੇ ਟੂਟੀ ਗਰਮ ਪਾਣੀ ਵੱਲ ਕਰਕੇ। ਹੁਣ 2-3 ਮਿੰਟ ਤਾਂ ਲੱਗਣੇ ਆ ਨਾ ਪਾਣੀ ਨੂੰ ਆਉਣ ਨੂੰ, ਉਹਨੂੰ ਛੱਡ ਕੇ ਟੂਟੀ ਨੂੰ ਆਪ ਨਿਕਲ ਜਾਂਦੇ ਆ ਸੈਰ ਤੇ। ਆ ਜਿੰਨਾ ਪਾਣੀ ਮੈਂ ਸਾਰੇ ਦਿਨ ਦੇ ਵਰਤਣ ਲਈ ਲਿਆਈ ਆ ਨਾ, ਉਹਨਾਂ ਅਗਲੇ ਸਵੇਰ ਨਾਲ ਵਗਾ ਦਿੰਦੇ ਆ। ਪਰ ਕੌਣ ਕਦਰ ਕਰਦਾ ਜਿਹਨੂੰ ਮਿਲਿਆ ਹੋਵੇ, ਇੱਥੇ ਸਾਡੇ ਵਰਗਾ ਇੱਕ ਇੱਕ ਬੂੰਦ ਨੂੰ ਤਰਸਦਾ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੈਂ ਤਾਂ ਇਹੀ ਕਹਿੰਦੀ ਹਾਂ ਜੇ ਰੱਬ ਨੇ ਤੁਹਾਨੂੰ ਕੁਛ ਦਿੱਤਾ ਤਾਂ ਉਹਦੀ ਕਦਰ ਕਰਨਾ ਜ਼ਰੂਰ ਸਿੱਖੋ, ਕਿਉਂਕਿ ਤੇ ਬਹੁਤ ਲੋਕ ਨੇ ਜੋ ਉਹਨਾਂ ਚੀਜ਼ਾਂ ਨੂੰ ਤਰਸਦੇ ਨੇ ਜੋ ਅੱਜ ਰੱਬ ਨੇ ਤੁਹਾਨੂੰ ਦਿੱਤੀਆਂ ਨੇ। ਬਹੁਤ ਅੱਛਾ, ਬਹੁਤ ਹੀ ਅੱਛਾ, ਐਕਟ ਵਿਦ ਅ ਪਰਪਸ, ਬਹੁਤ ਅੱਛਾ ਮੈਸੇਜ ਤੁਸੀਂ ਕਿ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ। ਔਰ ਕਿਹਾ ਜਾਂਦਾ ਕਿ ਅਗਲਾ ਵਿਸ਼ਵ ਯੁੱਧ ਹੋ ਸਕਦਾ ਕਿ ਸਿਰਫ ਪਾਣੀ ਲਈ ਲੱਗੇ। ਥੈਂਕ ਯੂ ਵੈਰੀ ਮੱਚ, ਥੈਂਕ ਯੂ। ਸੋ ਸਾਡੀ ਅਗਲੀ ਮੁਟਿਆਰ ਚੌਂਦਰ ਆਡੀਸ਼ਨ ਦੇ ਕੇ ਆ ਗਈ ਹੈ, ਕਿਵੇਂ ਦਾ ਰਿਹਾ ਤੁਹਾਡਾ ਆਡੀਸ਼ਨ? ਮੇਰਾ ਆਡੀਸ਼ਨ ਬਹੁਤ ਵਧੀਆ ਰਿਹਾ, ਮੈਂ ਇੱਕ ਛੋਟਾ ਜਿਹਾ ਐਕਟ ਪਰਫੋਰਮ ਕੀਤਾ ਸੀ ਵਿਦ ਦ ਮੈਸੇਜ, ਐਂਡ ਬਹੁਤ ਸਭ ਨੂੰ ਬਹੁਤ ਪਸੰਦ ਆਇਆ, ਆਈ ਐਮ ਹੋਪਿੰਗ ਫੋਰ ਦ ਬੈਸਟ ਨਾਓ। ਓਕੇ, ਸੋ ਜੱਜਸ ਨੇ ਕੋਈ ਕੰਪਲੀਮੈਂਟ ਦਿੱਤਾ ਐਕਟ ਦੇਖ ਕੇ? ਯਾ, ਐਕਟ ਦੇਖ ਕੇ ਉਹਨੂੰ ਕਿਹਾ ਸੀ ਕਿ ਬਹੁਤ ਵਧੀਆ ਐਕਟ ਹੈ, ਇੱਕ ਸਪੈਸ਼ਲ ਮੈਸੇਜ ਦੈਟ ਆਈ ਟਰਾਈ ਟੂ ਕਨਵੇ, ਜੋ ਕਿ ਬਹੁਤ ਇਗਨੋਰ ਕੀਤਾ ਜਾਂਦਾ ਆਪਣੀ ਸੋਸਾਇਟੀ ਦੇ ਵਿੱਚ। ਸੋ ਹੋਪਫੁਲੀ ਕਿ ਪਸੰਦ ਆਇਆ ਉਹਨਾਂ ਨੂੰ ਵੀ, ਐਂਡ ਆਈ ਹੋਪ ਫੋਰ ਦ ਬੈਸਟ। ਅਤੇ ਸਿਲੈਕਸ਼ਨ ਬਾਰੇ ਕੀ ਲੱਗਦਾ? ਥਿੰਕ ਸੋ ਕਿ ਹੋ ਜਾਏਗੀ, ਬਾਕੀ ਲੈਟ ਸੀ। ਓਕੇ, ਆਲ ਦ ਬੈਸਟ, ਅਤੇ ਦੇਖਦੇ ਹਾਂ ਫਿਰ ਕੀ ਬਣਦਾ। ਆਲ ਦ ਬੈਸਟ। ਨੈਕਸਟ ਕੰਟੈਸਟੈਂਟ ਇਜ਼ ਨਵਦੀਪ ਕੌਰ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵਦੀਪ ਕੌਰ ਹੈ ਅਤੇ ਮੈਂ ਲੁਧਿਆਣਾ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਸੋ ਲੁਧਿਆਣਾ ਕਿਸ ਚੀਜ਼ ਲਈ ਫੇਮਸ ਹੈ? ਮੈਮ, ਲੁਧਿਆਣਾ ਸਮਾਰਟ ਸਿਟੀ ਇੰਡਸਟਰੀਜ਼ ਲਈ ਫੇਮਸ ਆ। ਸਪੈਸ਼ਲਿਟੀ ਹੁੰਦੀ ਹੈ ਮੈਮ? ਕੱਪੜੇ, ਟੈਕਸਟਾਈਲਸ, ਜਵੈਲਰੀ, ਸਾਰਾ ਜੋ ਹੌਜ਼ਰੀ ਦਾ ਸਮਾਨ ਜਾਂਦਾ ਆ ਲੁਧਿਆਣੇ ਤੋਂ ਜਾਂਦਾ ਆ। ਹੌਜ਼ਰੀ ਔਰ ਸਾਈਕਲ ਪਾਰਟਸ? ਹਾਂਜੀ ਮੈਮ। ਕੀ ਇਹੋ ਜਿਹੀ ਅੱਜ ਤਿਆਰੀ ਹੈ ਤੁਹਾਡੀ? ਮੈਮ, ਮੈਂ ਥੀਏਟਰ ਵੀ ਕੀਤਾ ਹੈ, 2 ਸਾਲ ਮੈਂ ਇੱਕ ਐਕਟ ਵੀ ਪ੍ਰਿਪੇਅਰ ਕੀਤਾ ਹੈ, ਅਤੇ ਮੈਂ ਗਿੱਧਾ ਵੀ ਪਾ ਲੈਂਦੀ ਹਾਂ। ਕਰਕੇ ਦਿਖਾਓ। ਜ਼ਰੂਰ ਮੈਮ, ਮੇਰੀ ਆਪਣੀ ਲਿਖੀ ਪੋਇਮ ਆ ਜਿਹਦਾ ਮੈਂ ਐਕਟ ਕਰਨਾ ਚਾਹੁੰਦੀ। ਆਉਣਾ ਸੀ ਜੰਗਲੀ ਇਨਸਾਨਾਂ 'ਚ ਇੱਕ ਅਣਜੰਮੀ ਕਲੀ ਸਾਂ, ਅਣਭੋਲ ਕੇ ਜਾਣੇ ਦਸਤੂਰ ਦੁਨੀਆ ਦਾ, ਬਸ ਮਾਂ ਦੀ ਕੁੱਖ 'ਚ ਪਲੀ ਸਾਂ। ਮੈਨੂੰ ਦੁਨੀਆ ਵੇਖਣ ਅਤੇ ਮਾਂ ਨੂੰ ਮੈਨੂੰ ਵੇਖਣ ਦਾ ਸੀ ਇੰਤਜ਼ਾਰ, ਮੁੰਡਾ ਜਾਂ ਕੁੜੀ ਘਰ 'ਚ ਹੋਣ ਲੱਗੀ ਵਿਚਾਰ। ਮਾਂ ਧੀ ਦੇ ਕਾਲਜੇ ਨਿੱਤ ਕੰਬਣੀ ਛਿੜਦੀ ਸੀ, ਕੋਮਲ ਕਲੀ ਦੁਆਲੇ ਜਿਉਂ ਡਾਰ ਭੌਰਿਆਂ ਦੀ ਫਿਰਦੀ ਸੀ। ਆਇਆ ਦਿਨ ਬੇਭਾਗਾ ਮੁੱਕਿਆ ਇੰਤਜ਼ਾਰ, ਬੜਾ ਸਹਿਮ ਕੇ ਲਿਆ ਮੈਂ ਜਨਮ ਦਾ ਅਧਿਕਾਰ। ਕੀ ਹੋਇਆ ਮੈਥੋਂ ਕਸੂਰ ਬਾਬਲਾ, ਜੋ ਮੱਥੇ ਤਿਉੜੀ ਆਈਏ, ਮੇਰੇ ਜੰਮਣ ਤੇ ਸਭਨਾ ਕਿਉਂ ਮਾਂ ਨੂੰ ਲਾਹਨਤ ਪਾਈਏ। ਲੀਰਾਂ ਦੀਆਂ ਗੁੱਡੀਆਂ ਆਟੇ ਦੀ ਚਿੜੀ ਚੋਂ ਖੁਸ਼ੀਆਂ ਲੱਭਦੀਆਂ, ਨਾ ਮੰਗਾਂ ਹੱਕ ਕੋਈ, ਬਸ ਖੈਰ ਵੀਰਾਂ ਦੀ ਮੰਗਦੀਆਂ। ਨਵੀਆਂ ਪੋਸ਼ਾਕਾਂ ਭਰਾਵਾਂ ਦੇ ਜੀਨ ਪਾਉਣੀ, ਸਖ਼ਤ ਹਦਾਇਤ ਮੈਨੂੰ ਸਿਰ ਤੋਂ ਨਾ ਚੁੰਨੀ ਲਾਉਣੀ। ਕੀ ਲੈਣਾ ਕੁੜੀਏ ਬਾਲਾ ਪੜ ਕੇ, ਸੁਣਾ ਦੇਵੇ ਦਾਦੀ ਹਰ ਵਾਰ। ਅੰਬਰੀ ਉਡਾਰੀ ਮੈਂ ਲਾਉਣੀ, ਦੇ ਦੇਵੋ ਮੈਨੂੰ ਵਿੱਦਿਆ ਦਾ ਅਧਿਕਾਰ। ਸਭ ਦੀ ਹੋ ਕੇ ਕਿਸੇ ਦੀ ਨਾ ਹੋ ਸਕੀ, ਕੀ ਸੀ ਮੇਰਾ ਕਸੂਰ।
ਧੱਕੀ ਔਰਤ ਹੋਣਾ ਹੀ ਸੀ ਮੇਰਾ ਕਸੂਰ। ਨਾ ਸਮਝੋ ਭੈਣ ਸਮਕਾਲੀ, ਸਮਝ ਸਤਕਾਰ ਦੇ ਦੋ। ਔਰਤ ਨੂੰ ਇਨਸਾਨ ਹੋਣ ਦਾ ਅਧਿਕਾਰ ਦੇ ਦੋ। ਬੇਟੀ ਨੂੰ ਪੁੱਤਰਾਂ ਵਾਲਾ ਪਿਆਰ ਦੇ ਦੋ। ਬੇਟੀ ਨੂੰ ਪੁੱਤਰਾਂ ਵਾਲਾ ਪਿਆਰ ਦੇ ਦੋ। ਬਹੁਤ ਬਹੁਤ ਖੂਬਸੂਰਤ, ਥੈਂਕ ਯੂ ਸੋ ਮਚ। ਦੋਸਤੋ, ਕਿਸੇ ਨੇ ਕਿਹਾ ਹੈ, ਵੈਨ ਯੂ ਐਕਸਰਸਾਈਜ਼ ਯੋਰ ਟੈਲੈਂਟਸ ਗੈਟ ਮਲਟੀਪਲਾਈਡ। ਜਿਹੜੀਆਂ ਇੱਥੇ ਮੁਟਿਆਰਾਂ ਆ ਰਹੀਆਂ ਨੇ, ਉਹਨਾਂ ਨੇ ਆਪਣੇ ਆਪ 'ਤੇ ਕਿੰਨਾ ਕੰਮ ਕੀਤਾ ਹੋਇਆ ਅੱਜ ਇੱਥੇ ਸਾਫ਼ ਨਜ਼ਰ ਆ ਰਿਹਾ। ਸਾਡੇ ਜੱਜਸ ਉਹਨਾਂ ਨੂੰ ਪਰਖ ਰਹੇ ਨੇ, ਪਰ ਉਹਨਾਂ ਦਾ ਟੈਲੈਂਟ ਮਲਟੀਪਲਾਈ ਹੋ ਪਾਉਂਦਾ ਹੈ ਜਾਂ ਨਹੀਂ, ਯਾਨੀ ਕਿ ਅੱਗੇ ਪਹੁੰਚਣ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ ਜਾਂ ਨਹੀਂ, ਇਹ ਅਸੀਂ ਜਾਣਾਂਗੇ ਇੱਕ ਨਿੱਕੇ ਜਿਹੇ ਬ੍ਰੇਕ ਤੋਂ ਬਾਅਦ। ਕਿਤੇ ਜਾਇਓ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਸ਼ਾਰਟ ਬ੍ਰੇਕ। ਇਹ ਹੈ ਮੁਟਿਆਰਾਂ ਦਾ ਮਹਾਮੰਚ, ਨਾਮ ਹੈ ਜਿਸਦਾ, ਸੰਸਦ ਪ੍ਰੈਜ਼ੈਂਟਸ ਮਿਸ ਪੀਟੀਸੀ ਪੰਜਾਬੀ 2022। ਸਾਡੇ ਸ਼ੋਅ ਦੇ ਟਾਈਟਲ ਸਪਾਂਸਰ ਨੇ ਸੰਸਦ, ਪਾਓ ਦੋ ਗੁਣਾ ਮਜ਼ਬੂਤ ਦਿਸਦੇ ਵਾਲ ਸੰਸਦ ਦੇ ਨਾਲ। ਥਿਕ ਐਂਡ ਲੌਂਗ ਸ਼ੈਂਪੂ, ਬੱਚੇ ਦੁਨੀਆ ਖੋਲੇ ਸਟਾਈਲ। ਕੋ ਪ੍ਰੈਜ਼ੈਂਟਰ ਨੇ ਕੋਲਗੇਟ, ਸਮਾਈਲ ਕਰੋ ਔਰ ਸ਼ੁਰੂ ਹੋ ਜਾਓ। ਐਂਡ ਕੋਕਾ ਕੋਲਾ। ਐਸੋਸੀਏਟ ਸਪਾਂਸਰ ਨੇ ਦੇਸ਼ ਭਗਤ ਯੂਨੀਵਰਸਿਟੀ ਐਂਡ ਜੌਲੀ ਫੈਟ ਗੋ। ਜੱਜਸ, ਤੁਸੀਂ ਕੁਛ ਮੁਟਿਆਰਾਂ ਦੇ ਨਾਲ ਮੁਲਾਕਾਤ ਕਰ ਲਈ, ਸਤੀ ਮੈਮ ਤੁਹਾਡੇ ਕੋਲੋਂ ਜਾਣਨਾ ਚਾਹੂੰਗੀ, ਤੁਹਾਨੂੰ ਜਿਹੜੀ ਸਕਿੱਲਸ ਹੁੰਦੀਆਂ ਨੇ, ਯਾਨੀ ਕਿ ਪ੍ਰੈਜੈਂਟੇਸ਼ਨ ਸਕਿੱਲਸ, ਬੋਲਣ ਦਾ ਜਿਹੜਾ ਉਹਨਾਂ ਦਾ ਬੋਲਚਾਲ ਦਾ ਤਰੀਕਾ ਹੈ, ਉਹ ਤੁਸੀਂ ਕਿੰਨਾ ਕੁ ਕਾਊਂਟ ਕਰਦੇ ਹੋ? ਬਿਕੋਜ਼ ਉਹ ਮੈਨੂੰ ਕਿਸੇ ਨੇ ਵੀ ਨਹੀਂ ਹਾਲੇ ਤੱਕ ਬਾਹਰ ਹੀ ਕਿਹਾ ਕਿ ਅਸੀਂ ਉਸ 'ਤੇ ਵੀ ਬਹੁਤ ਕੰਮ ਕਰਕੇ ਆਉਂਦੇ ਹਾਂ। ਆਈ ਫੀਲ ਕਿ ਕਮਿਊਨੀਕੇਸ਼ਨਸ ਇਸ ਵਾਰ ਕਾਫੀ ਬੈਟਰ ਨੇ ਲੜਕੀਆਂ ਦਾ, ਮੈਂ ਮੰਨਦੀ ਹਾਂ। ਸੋਸ਼ਲ ਮੀਡੀਆ 'ਤੇ ਓਪਨਨੈਸ ਹੋਣੀ ਸ਼ਾਇਦ ਇਸ ਵਾਰ ਕਾਫੀ ਹੈਲਪਫੁਲ ਹੈ, ਕਿ ਦੇ ਆਰ ਵੈਰੀ ਵੋਕਲ, ਰਾਈਟ, ਵੋਕਲ ਅਬਾਊਟ ਵਟ ਦੇ ਵਾਂਟ ਟੂ ਸੇ। ਅਫਕੋਰਸ ਇਸ ਮੰਚ ਤੋਂ ਤਾਂ ਹੁੰਦਾ ਹੀ ਹੁੰਦਾ ਉਹਨਾਂ ਦੇ ਉੱਪਰ ਬਾਅਦ 'ਚ, ਕਿਹਨੂੰ ਕਰਕੇ ਆਈਆਂ ਨੇ ਤਿਆਰੀ। ਆਲ ਰਾਈਟ, ਮਤਲਬ ਕਿ ਕੁੜੀਆਂ ਦੀ ਤਿਆਰੀ ਇਸ ਵਾਰ ਜੱਜਸ ਨੂੰ ਪੂਰਾ ਇੰਪ੍ਰੈਸ ਕਰ ਰਹੀ ਹੈ, ਉਹਨਾਂ ਦੀ ਤਿਆਰੀ ਦਿਖ ਰਹੀ ਹੈ ਸਾਡੇ ਜੱਜਸ ਨੂੰ, ਜੋ ਕਿ ਬਹੁਤ ਚੰਗੀ ਗੱਲ ਹੈ ਕਿ ਆਡੀਸ਼ਨਸ ਲੈਵਲ 'ਤੇ ਹੀ ਇੰਨੀ ਚੰਗੀ ਤਰ੍ਹਾਂ ਪ੍ਰੈਪਰੇਸ਼ਨ ਕਰਕੇ ਆਈਆਂ ਨੇ ਮੁਟਿਆਰਾਂ। ਸੋ ਜੱਜਸ, ਮੈਂ ਕੁੜੀਆਂ ਨੂੰ ਅੰਦਰ ਭੇਜਣ ਦਾ ਸਿਲਸਿਲਾ ਦੁਬਾਰਾ ਸ਼ੁਰੂ ਕਰਦੀ ਹਾਂ। ਸੋ ਮੈਂ ਚੱਲਦੀ ਹਾਂ ਬਾਹਰ ਅਤੇ ਆਉਂਦੀਆਂ ਨੇ ਮੁਟਿਆਰਾਂ ਅੰਦਰ। ਥੈਂਕ ਯੂ। ਨੈਕਸਟ ਨੇ ਜੀ ਨਵਜੋਤ ਕੌਰ। ਸਤਿ ਸ਼੍ਰੀ ਅਕਾਲ ਜੱਜਸ, ਮੇਰਾ ਨਾਮ ਨਵਜੋਤ ਕੌਰ ਹੈ ਅਤੇ ਮੈਂ ਰਾਜਸਥਾਨ ਦੇ ਗੰਗਾਨਗਰ ਸ਼ਹਿਰ ਦੀ ਰਹਿਣ ਵਾਲੀ ਹਾਂ। ਕੀ ਚੰਗਾ ਲੱਗਦਾ ਮਿਸ ਪੀਟੀਸੀ ਦਾ ਸਭ ਤੋਂ ਜ਼ਿਆਦਾ? ਸਭ ਤੋਂ ਜ਼ਿਆਦਾ ਆਹੀ ਚੰਗਾ ਲੱਗਦਾ ਕਿ ਅੱਜ ਮੈਂ ਇੱਥੇ ਖੜੀ ਹਾਂ, ਮੇਰੀ ਖੁਦ ਦੀ ਇੱਕ ਪਰਸਨੈਲਿਟੀ ਹੈ, ਇੱਕ ਕੌਨਫੀਡੈਂਸ ਹੈ। ਜੇ ਮੈਂ ਜਿੱਤ ਵੀ ਜਾਂਦੀ ਹਾਂ ਤਾਂ ਮੈਂ ਜਿਵੇਂ ਮੈਂ ਰਾਜਸਥਾਨ ਦੇ ਇੱਕ ਛੋਟੇ ਜਿਹੇ ਸ਼ਹਿਰ ਗੰਗਾਨਗਰ ਤੋਂ ਹਾਂ, ਅਤੇ ਮੈਂ ਉੱਥੇ ਦੀ ਕੁੜੀਆਂ ਲਈ ਬਹੁਤ ਇੱਕ ਮਿਸਾਲ ਬਣੂੰਗੀ। ਮੈਂ ਉੱਥੇ ਇੱਕ ਪੰਜਾਬੀ ਸੱਭਿਅਤਾ, ਪੰਜਾਬੀ ਕਲਚਰ ਲੈ ਕੇ ਆਉਣਾ ਚਾਹੁੰਦੀ ਹਾਂ। ਕੀ ਗਾ ਕੇ ਸੁਣਾਓਗੇ? ਰਾਜਸਥਾਨੀ ਸੁਣਾ ਦਿਓ। ਪਥਾਰੋ ਮਾਰੇ ਦੇਸ, ਪਧਾਰੋ ਮਾਰੇ ਦੇਸ ਜੀ, ਆਵੋ ਮਾਰੇ ਦੇਸ ਜੀ, ਕੇਸਰੀਆ ਬਾਲਮ ਆਵੋ ਨੀ, ਪਧਾਰੋ ਮਾਰੇ ਦੇਸ ਜੀ, ਪਧਾਰੋ ਮਾਰੇ ਦੇਸ। ਥੈਂਕ ਯੂ ਰਜਤ, ਥੈਂਕ ਯੂ ਸੋ ਮੱਚ, ਆਲ ਦਾ ਵੈਰੀ ਬੈਸਟ, ਐਂਡ ਅਸੀਂ ਰਿਜ਼ਲਟ ਥੋੜ੍ਹੀ ਦੇਰ ਤੱਕ ਦੱਸਦੇ ਹਾਂ ਤੁਹਾਨੂੰ। ਥੈਂਕ ਯੂ। ਹਾਂਜੀ, ਨੈਕਸਟ ਨੇ ਜੀ ਰੂਪ ਕਿਰਨ। ਸਾਰੇ ਜੱਜਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਡਾਕਟਰ ਰੂਪ ਕਿਰਨ ਅਤੇ ਮੈਂ ਸ਼ਹਿਰ ਬਟਾਲੇ ਦੀ ਵਸਨੀਕ ਹਾਂ। ਸਤਿ ਸ਼੍ਰੀ ਅਕਾਲ ਜੀ ਬਟਾਲੇ ਵਾਲਿਓ। ਸਤਿ ਸ਼੍ਰੀ ਅਕਾਲ ਰੂਪ, ਕੀ ਹਾਲ ਚਾਲ ਹੈ? ਵਧੀਆ ਮੈਮ। ਕੀ ਪ੍ਰਿਪੇਅਰ ਕਰਕੇ ਆਏ ਰੂਪ? ਇੱਕ ਸਕਿੱਟ ਸੀ, ਗਿੱਧੇ ਟਾਈਮ ਮੈਂ ਪ੍ਰੈਜ਼ੈਂਟ ਕੀਤੀ ਸੀਗੀ ਫਸਟ ਟਾਈਮ। ਪਲੀਜ਼। ਨੀ ਜੀਤੋ ਨੀ ਹੋ ਨੀ, ਮੈਂ ਸੁਣਿਆ ਹੁਣ ਨੀ ਜੀਜਾ ਕੁਸਕਦਾ, ਅੱਗੇ ਤੇ ਲੜ ਕੇ ਚੜ ਜਾਂਦਾ ਸੀ ਛੱਤ ਤੇ, ਨੀ ਹੁਣ ਕਿਵੇਂ ਕੁਸਕੂ ਜੀਜਾ, ਹੁਣ ਤਾਂ ਰੈੜਾ ਦੇ ਕੇ ਰੱਖਿਆ ਰੈੜਾ। ਨੀ ਮੈਂ ਕੱਬੀ ਆ ਅੜਬ ਸੁਭਾ ਦੀ, ਮੈਂ ਨੀ ਹੈਗੀ ਨਿੱਘੇ ਸੁਭਾ ਦੀ, ਕਰ ਦੂ ਕਾਟਾ ਬਾਟਾ, ਹਟ ਜਾਵੇ ਪਟੂੰਗੀ ਝਾਟਾ, ਹਟ ਜਾਵੇ ਪਟੂੰਗੀ ਝਾਟਾ। ਥੈਂਕ ਯੂ ਰੂਪ, ਬਹੁਤ ਅੱਛਾ ਸੀਗਾ। ਔਰ ਇੱਕ ਡਾਕਟਰ ਦੇ ਕੋਲੋਂ ਇਹ ਸੁਣਨਾ ਮੈਨੂੰ ਬੜਾ ਚੰਗਾ ਲੱਗਾ ਕਿ ਤੁਸੀਂ ਇੰਨੇ ਵਰਸੇਟਾਈਲ ਹੋ, ਯੂਅਰ ਸੋ ਟੈਲੈਂਟਡ। ਥੈਂਕ ਯੂ ਸੋ ਮੱਚ ਮੈਮ। ਥੈਂਕ ਯੂ। ਨੈਕਸਟ ਕੰਟੈਸਟੈਂਟ ਇਜ਼ ਹਸਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੱਜਸ, ਮੇਰਾ ਨਾਮ ਹਸਨਪ੍ਰੀਤ ਕੌਰ ਹੈ ਅਤੇ ਮੈਂ ਸ਼ਹਿਰ ਜਲੰਧਰ ਦੀ ਰਹਿਣ ਵਾਲੀ ਹਾਂ ਅਤੇ ਮੈਂ ਬਾਈ ਪ੍ਰੋਫੈਸ਼ਨ ਇੱਕ ਡੈਂਟਿਸਟ ਹਾਂ। ਮੈਨੂੰ ਡਾਂਸਿੰਗ ਅਤੇ ਸਿੰਗਿੰਗ ਬਹੁਤ ਪਸੰਦ ਹੈ। ਹਸਨਪ੍ਰੀਤ, ਇਸ ਮੰਚ 'ਤੇ ਆਉਣ ਦਾ ਕੋਈ ਖਾਸ ਕਾਰਨ? ਆਪਣੇ ਖਿਆਲ ਵਿਚਾਰ ਸਾਂਝੇ ਕਰਨ ਦਾ ਇਹ ਸਭ ਤੋਂ ਵਧੀਆ ਪਲੈਟਫਾਰਮ ਹੈ, ਐਂਡ ਸਪੈਸ਼ਲੀ PTC ਪੰਜਾਬੀ ਦਾ ਥੈਂਕ ਯੂ ਕਿ ਸਾਡੇ ਵਾਂਗ ਕੁੜੀਆਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਸਾਰੇ ਟੈਲੈਂਟ ਨੂੰ ਦਿਖਾਉਣ ਦਾ ਮੌਕਾ ਦਿੱਤਾ। ਕੀ ਪ੍ਰਿਪੇਅਰ ਕੀਤਾ? ਤੈਨੂੰ ਵੇਖ ਵੇਖ ਪਿਆਰ ਕਰਦੀ, ਮੈਂ ਤਾਂ ਸੋਹਣਿਆ ਤੇਰੇ ਤੇ ਮਰਦੀ। ਤੈਨੂੰ ਵੇਖ ਵੇਖ ਪਿਆਰ ਕਰਦੀ, ਉੱਤੇ ਚੜ੍ਹ ਕੇ ਚੁਬਾਰੇ ਤੱਕਦੀ, ਸਾਡੀ ਅੱਖਾਂ ਵਿੱਚ ਖਾਬ ਜਗਾ ਕੇ, ਸਾਨੂੰ ਜੀਣ ਦੇ ਆਸ ਜਗਾ ਕੇ, ਤੂੰ ਖੌਰ ਮਾਹੀ ਜਿੰਦ ਲੈ ਗਿਆ, ਸਾਨੂੰ ਨਹਿਰ ਵਾਲੇ ਪੁੱਲ 'ਤੇ ਬੁਲਾ ਕੇ, ਸਾਨੂੰ ਨਹਿਰ ਵਾਲੇ ਪੁੱਲ 'ਤੇ ਬੁਲਾ ਕੇ, ਤੂੰ ਖੌਰ ਮਾਹੀ ਕਿੱਥੇ ਰਹਿ ਗਿਆ। ਕਿਵੇਂ ਦਾ ਰਿਹਾ ਜੀ ਤੁਹਾਡਾ ਅੰਦਰ ਆਡੀਸ਼ਨ? ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਨਰਵਸ ਸੀ, ਬਟ ਜੱਜਿਸ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੋ ਗਈ। ਜੱਜਿਸ ਇੰਪ੍ਰੈਸ ਹੋਏ? ਆਈ ਹੋਪ ਸੋ, ਹਾਂ, ਕਿਉਂਕਿ ਉਹ ਤਿੰਨੋਂ ਸਮਾਈਲ ਕਰ ਰਹੇ ਸੀ, ਸੋ ਆਈ ਐਮ ਵੈਰੀ ਪੋਜ਼ਿਟਿਵ ਅਬਾਊਟ ਇਟ। ਦੇਖਦੇ ਹਾਂ ਜਲਦੀ ਕੀ ਬਣਦਾ ਹੈ ਤੁਹਾਡੇ ਨਾਲ, ਤੁਸੀਂ ਸਿਲੈਕਟ ਹੁੰਦੇ ਹੋ ਜਾਂ ਨਹੀਂ, ਸਟੂਡੀਓ ਰਾਊਂਡਸ ਦੇ ਵਿੱਚ ਜਾਂਦੇ ਹੋ ਜਾਂ ਨਹੀਂ। ਫਿਲਹਾਲ ਲਈ ਆਲ ਦਾ ਵੈਰੀ ਬੈਸਟ। ਥੈਂਕ ਯੂ। ਯਸ਼ਪ੍ਰੀਤ ਕੌਰ, ਸਤਿ ਸ਼੍ਰੀ ਅਕਾਲ। ਜੱਜਿਸ, ਲੋਕ ਨਾਚ ਦੱਸੋਗੇ ਪੰਜਾਬ ਦੇ? ਹਾਂਜੀ ਮੈਮ, ਗਿੱਧਾ, ਭੰਗੜਾ, ਤੁਹਾਡੇ ਕੱਪੜੇ, ਡਰੈਸਿੰਗ ਸੈਂਸ ਬਹੁਤ ਅੱਛੀ ਹੈ। ਹੋਰ ਕੀ ਲਿਖਦੇ ਹੋ? ਮੈਮ ਪੋਇਟਰੀ ਲਿਖਦੀ ਹਾਂ, ਸੁਣਾ ਵਾ? ਹਾਂਜੀ ਸੁਣਾਓ। ਇੱਕ ਦਾਤ ਬਖਸ਼ੀ ਰੱਬ ਨੇ, ਉਹ ਵੀ ਲੈ ਗਿਆ ਖੋ। ਤੁਹਾਨੂੰ ਅਸੀਂ ਕਿਉਂ ਚੁਣੀਏ? ਮਿਸ PTC ਪੰਜਾਬੀ ਇੱਕ ਐਸਾ ਪਲੈਟਫਾਰਮ ਹੈ ਜੋ ਕਲਚਰ ਨੂੰ ਰੀਪ੍ਰੈਜ਼ੈਂਟ ਕਰ ਸਕੇ। ਕੋਈ ਇਹੋ ਜੀ ਫੀਮੇਲ ਪਰਸਨੈਲਿਟੀ ਜਿਹਦੇ ਵਰਗਾ ਤੁਸੀਂ ਬਣਨਾ ਚਾਹੁੰਦੇ ਹੋ, ਜਿੱਥੋਂ ਤੁਸੀਂ ਬਹੁਤ ਪ੍ਰਭਾਵਿਤ ਹੋ? ਹਿਮਾਂਸ਼ੀ ਖੁਰਾਨਾ ਮੈਮ ਨੂੰ ਬਹੁਤ ਜ਼ਿਆਦਾ ਫੋਲੋ ਕਰਦੀ ਹਾਂ। ਉਹਨਾਂ ਦੀ ਜਿੱਦਾਂ ਐਕਸਪ੍ਰੈਸ਼ਨਸ ਵਗੈਰਾ ਮੈਂ ਵੀਡੀਓਜ਼ ਦੇਖਦੀ ਹਾਂ ਨਾ, ਤਾਂ ਫਿਰ ਮੈਂ ਕਾਪੀ ਕਰਦੀ ਹਾਂ। ਕਾਪੀ ਕਰਕੇ ਦਿਖਾਉਂਗੇ ਕੁਛ? ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ, ਤੂੰ ਪਹਿਲਾਂ ਪਾਉਂਦਾ ਆਜਾ ਮਿੱਤਰਾ, ਬਣ ਮੋਰਨੀ ਬਾਗਾਂ ਦੇ ਵਿੱਚ। ਤੁਸੀਂ ਮੈਨੂੰ ਪਸੰਦ ਕਰਦੇ ਹੋ, ਆਈ ਐਮ ਰੀਅਲੀ ਹੈਪੀ ਐਂਡ ਓਨਰਡ, ਲੇਕਿਨ ਐਕਸਪ੍ਰੈਸ਼ਨ ਡਾਂਸ 'ਚ ਨਹੀਂ ਸੀਗੇ। ਕੋਈ ਇਮੋਸ਼ਨਲ ਸੀਨ ਕਰਕੇ ਦਿਖਾਉਂਗਾ? ਤੈਨੂੰ ਪਤਾ ਮੈਂ ਮਿਸ PTC ਪੰਜਾਬੀ ਵਿੱਚ ਗਈ ਸੀ, ਤੇ ਮੈਂ ਕੀ ਦੱਸਾਂ ਤੁਹਾਨੂੰ, ਸਰ ਮੇਰੇ ਕੋਲ ਨਹੀਂ ਹੋ ਰਿਹਾ। ਚਲੋ ਠੀਕ ਹੈ, ਥੈਂਕ ਯੂ ਥੈਂਕ ਯੂ ਥੈਂਕ ਯੂ। ਨੈਕਸਟ ਨੇ ਜੀ ਕਿਰਨਪ੍ਰੀਤ। Thank you ji. ਦੋਸਤੋ, ਕਹਿੰਦੇ ਨੇ ਇੱਕ ਸਿੱਕਾ ਦੋਵਾਂ ਦਾ ਹੁੰਦਾ ਹੈ, ਹੈਡਸ ਦਾ ਵੀ ਤੇ ਟੇਲ ਦਾ ਵੀ, ਪਰ ਵਕਤ ਉਸੇ ਦਾ ਹੁੰਦਾ ਹੈ ਜਦੋਂ ਸਿੱਕਾ ਪਲਟ ਕੇ ਉੱਪਰ ਆਉਂਦਾ ਹੈ, ਤੇ ਜੋ ਦਿਸਦਾ ਹੈ ਵਕਤ ਉਹਦਾ ਹੁੰਦਾ ਹੈ, ਹੈਡ ਜਾਂ ਟੇਲ। ਫਿਲਹਾਲ ਮੁਟਿਆਰਾਂ ਦੇ ਨਾਲ ਮੁਲਾਕਾਤ ਦਾ ਸਿਲਸਿਲਾ ਜਾਰੀ ਰਹੇਗਾ, ਪਰ ਇੱਕ ਨਿੱਕੀ ਜੀ ਬ੍ਰੇਕ ਤੋਂ ਬਾਅਦ। ਵੈਲਕਮ ਬੈਕ ਆਫਟਰ ਦ ਸ਼ਾਰਟ ਬ੍ਰੇਕ। ਤੁਸੀਂ ਦੇਖ ਰਹੇ ਹੋ ਜੀ ਮੁਟਿਆਰਾਂ ਦਾ ਮਹਾਮੰਚ, ਨਾਮ ਹੈ ਜਿਸ ਦਾ ਸੰਸਿਲਕ ਪ੍ਰੈਜ਼ੈਂਟਸ ਮਿਸ PTC ਪੰਜਾਬੀ 2022। ਹੁਣ ਮਿਲੇਗੀ ਸੂਰਤ ਤੇ ਸੀਰਤ ਨੂੰ ਇੱਕ ਨਵੀਂ ਪਛਾਣ। ਸਾਡੇ ਸ਼ੋਅ ਦੇ ਟਾਈਟਲ ਸਪਾਂਸਰ ਨੇ ਸੰਸਿਲਕ, ਪਾਓ ਦੋ ਗੁਣਾ ਮਜ਼ਬੂਤ ਦਿਸਦੇ ਵਾਲ ਸੰਸਿਲਕ ਦੇ ਨਾਲ। ਥਿਕ ਐਂਡ ਲੌਂਗ ਸ਼ੈਂਪੂ, ਬੱਚੇ ਦੁਨੀਆ ਖੋਲੇ ਸਟਾਈਲ। ਸਾਡੇ ਸ਼ੋਅ ਦੇ ਕੋ ਪ੍ਰੈਜ਼ੈਂਟਰ ਨੇ ਕੋਲਗੇਟ, ਸਮਾਈਲ ਕਰੋ ਔਰ ਸ਼ੁਰੂ ਹੋ ਜਾਓ, ਐਂਡ ਕੋਕਾ ਕੋਲਾ। ਗੈਵੀ, ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਗੱਲ ਕਰਨਾ ਚਾਹੂੰਗੀ ਸ਼ੋਅ ਨੂੰ ਅੱਗੇ ਵਧਾਉਣ ਤੋਂ ਪਹਿਲਾਂ। ਹਾਂਜੀ, ਜਿਹੜੀਆਂ ਮੁਟਿਆਰਾ ਅੱਜ ਦੇ ਐਪੀਸੋਡ ਦੇ ਵਿੱਚ ਆਈਆਂ ਨੇ, ਕੀ ਲੱਗਦਾ ਹੈ ਤੁਹਾਨੂੰ ਉਹ ਕਲਚਰਲੀ ਕਿੰਨੀਆਂ ਕੁ ਅਵੇਅਰ ਨੇ? ਮੈਨੂੰ ਐਂ ਲੱਗਦਾ ਵੀ ਉਹ ਜ਼ਿਆਦਾ ਨਾ, ਅੱਜ ਕੱਲ੍ਹ ਮੈਂ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਬੱਚੇ ਜ਼ਿਆਦਾ ਨੇ, ਉਹ ਦੇਖੋ ਦੇਖੀ ਇਨਫਲੂਐਂਸ ਤਾਂ ਹੋ ਹੀ ਜਾਂਦੇ ਨੇ, ਪਰ ਫੀਲ ਨਹੀਂ ਹੈਗਾ। ਬਟ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੋ ਰਹੀ ਹੈ ਅੱਗੇ ਅੱਗੇ ਯੂਥ ਦੇ ਵਿੱਚ, ਜਿਹੜੇ ਅਵੇਅਰ ਨੇ ਉਹ ਬਹੁਤ ਹੀ ਜ਼ਿਆਦਾ ਅਵੇਅਰ ਨੇ। ਸੋ ਹਾਂਜੀ, ਮਿਕਸ ਮੈਚ ਸੀਗਾ। ਆਲ ਰਾਈਟ, ਸੋ ਜੱਜਸ, ਮੈਂ ਹੋਰ ਤੁਹਾਡਾ ਟਾਈਮ ਨਹੀਂ ਲਊਂਗੀ ਅਤੇ ਮੁਟਿਆਰਾਂ ਨੂੰ ਦੁਬਾਰਾ ਅੰਦਰ ਭੇਜਦੀ ਹਾਂ।
नेक्स्ट कंटेस्टेंट है जी हरदीप कौर। सत्श्रीकाल जी। किवें तुसी दवे दवे जी हो? सर थोड़ा नर्वस हां, फर्स्ट टाइम आ ना। ओके जी, कोई गल नहीं, आपा तुहाडी नर्वसनेस हुणी दूर कर देने। किवें करी? मतलब कुड़ियां 5-6 बार आईयां ने, ओ भी पहली बार आईयां ने। सो मतलब भी जो तुसी अगली बारी आओगे फिर तुहाडा ये जिहड़ी नर्वसनेस है दूर हो जाऊ। हां जी, नेक्स्ट राउंड। नेक्स्ट राउंड नहीं है, पहला ते आखरी राउंड ही है। इहदे च पता लगना है कि तुसी पास हो के फेल हो। हां जी। सो इहदे च करके दिखाना है, होर कोई मौका नहीं है। हां जी। ठीक है, की कर सकते हो? डांस? हाँ जी। चलो म्यूजिक लगा दो। थैंक यू वेरी मच, बहुत मेहरबानी। नेक्स्ट कंटेस्टेंट इज काजल। सत श्री अकाल जी। हाँ जी काजल, कितों आए हो? मैम मैं माझे जिले तरन तारण नाल संबंध रखती हाँ। पंजाबी लिटरेचर पढ़ते हो? हाँ जी मैम, पढ़ना ते लिखना पसंद है, कविता लिखती हाँ, ते अज जिथे भी पेश करन लई कविता ही प्रिपेयर कीती हुई है। सुनाओ कविता ही सुनाओ। जी मैम, मैं कौन हाँ आखिर मैं कौन हाँ, जिथों तक मैनू याद आ नाम मेरा पंजाबी सी, मैं विच पंजाब दे वसदी सी, अज घरों अपने बेकार होई अज रोनी आ, मैनू अपने मेरे भुल बैठे कई होर ही बनाई फिरदे मावां ने, इन्हां दिलां चों मैनू कढ दिता ते हुण सिर ते लब दे ठंडियां छावां ने, इक आसू मंग जी जागी है शायद मैं फिर अपने घर वापस आऊंगी, शायद मेरे बच्चे फिर तो मैनू प्यार करनगे, शायद मैं उन्हां दे चेहरे ते एक नवी खुशी लियाऊंगी, इक आसू मंग जी जागी है शायद मैं फिर अपने घर वापस आऊंगी। धन्यवाद। बहुत अच्छा काजल, बहुत बढ़िया लिख रही है तुसी। धन्यवाद सर। थैंक यू। नेक्स्ट ने जी चितवन। सत श्री अकाल जजिस। लोक गीत अपना एक मुखड़ा सुना दियो। पानी वार बने दिए माए, बना बनी बार खड़े सुखा, नीली जी कोड़ी राम दी गंगा जमुना तो आई, मेरे हिस्से आया चुड्डू चुड्डू दिया की दसा नाले रोमा ते नाले हसा नाले, लाजमा प्या दी रखा सहेलियो चुड्डू नी, हाय हाय सहेलियो चुड्डू नी, हाय हाय सहेलियो चुड्डू नी। थैंक यू वेरी मच हरनी, थैंक यू। नेक्स्ट कंटेस्टेंट जसलीन। सत श्री अकाल जी। सत श्री अकाल जसलीन, की हाल ने? वधिया जी। नर्वस ते नहीं? नहीं नहीं। तुसी जुत्ती जुत्ती ला के आए हो, मतलब पूरी नचन दी तैयारी चो? हाँ जी हाँ जी। पहले ही गलबात कर ली कोई? हाँ जी जरूर। केड़ी एहो जी चीज तुहाडे च जिहदे नाल वेख के मैनूं लगेगा भी कुड़ी ने अज स्टेज ते जान पा दित्ती है? मैं गिद्दा कर सकती हाँ। कैन वी हैव अ म्यूजिक?
खूबसूरत मुटियारा दा महा मुकाबला चल रहा है जी इत्थे ते इस महा मुकाबले दे विच इत्थे असीं गल कर लैने आ साडे कॉस्ट्यूम स्पॉन्सर्स दी वी। सो एंकर एंड जजेस वार्डरोब इज स्पॉन्सर्ड बाय फैशन फ्यूल डेली, टर्कर स्टूडियो बाय सिमरन जलंधर, आशा गौतम डेली, ज्वेलरी बाय लक्ष्मी स्टोर लुधियाना, विनायक ज्वेलरी चंडीगढ़, अरमन मुटियार बाय नवदीप। सो जजेस, मैनू इदा लगता है कि जिंदगी दे विच बहुतिया लोगों नू सैकेंड मौका नहीं मिलता, सैकेंड चांस बहुत घट लोगों नू मिलता है, और जिन्हां नू फर्स्ट चांस जो मिले उन्हों जिन्ना वध वो कैश कर पाउण ये उन्हां लई बेस्ट रहिंदा है, बिकॉज इस प्लेटफॉर्म ते भी शायद अज तो बाद एक दूजा मौका उन्हां नू ना मिले। सो की कहना चाहोगे हिमांशी, अज जिहड़ियां कुड़ियां इत्थे आईआं उन्हां ने अपने फर्स्ट चांस नू कैश कीता? मैनू ये लगता है कि कुड़ियां नू कॉम्पीटिशन नू कॉम्पीटिशन दे अकॉर्डिंग समझ के आना चाहिए। फर्स्टली देखना चाहिए कि कॉम्पीटिशन है, किस स्टेट का कॉम्पीटिशन है, कि मंगता आ की तो चाहता आ की वो परसनैलिटी लभ रहे ने, और जिहड़ी रही परफॉर्मेंस की और अपेयरेंस की गल, ऑलवेज ये याद रखना चाहिए कि थोड़ी कोई भी परफॉर्मेंस आखिरी परफॉर्मेंस हो सकती है, तो उन्होंने 200% देना चाहिए अपना। बिल्कुल बिल्कुल बिल्कुल। सत्ती मैम, तुहाडे कोलों पुछना चाहूँगी कि कुड़ियाँ अपनी प्रेजेंटेशन ते मैं देखदी हाँ पूरा काम करके आउंदियां ने, उन्हां दा पहरावा भी बहुत सोहना हुंदा है, बट इनर ब्यूटी दी जे गल करी की लगदा उहदे ते भी वर्क करके आउंदियां ने और उहदे बारे अवेयर भी हैगियां ने? इनर ब्यूटी इज समथिंग यू आर बॉर्न विद, ये परमात्मा वालों बख्शे हुए गुण हुंदे ने, इसे करके बंदा बाहरों ते सवार लिंदा है, पर जो तुसी वरतदे हो तो तुहानू उहदा अंदरला पता लगता, तो तुहानू लगता कि यार इहदे ते बहुत फर्क है। थैंक यू जजेस, बहुत सोहणिया इनसाइट सीगियां और आई होप मुटियारा तक ये चीज़ां पहुँचन। तो हुण ये वेला आ गया है जी रिजल्ट्स दा, यानी कि जजेस ने सारिया मुटियारा की परख कर ली है, उन्होंने जो जो लगा उन्होंने तुहाडे नाल सांझा भी कर दिता है, पर हुण किहड़ियां मुटियारा उह अगे लैके जांदे ने स्टूडियो राउंड्स दे विच ये असीं देखांगे, पर एक निक्की जी ब्रेक तो बाद, कितना जायो मिलते हैं ब्रेक तो बाद। ब्रेक तो बाद तुहाडे सारिआं दा बहुत बहुत स्वागत है, तुसी देख रहे हो जी मुटियारां दा महामंच, नाम है जिसका सनसिल्क प्रेजेंट्स मिस पीटीसी पंजाबी 2022। हुण मिलेगी सूरत ते सीरत नूं एक नवी पहचान। गल करदे हां टाइटल स्पॉन्सर दी, सो साडे टाइटल स्पॉन्सर ने सनसिल्क, पाओ दो गुणा मजबूत दिसदे वाल सनसिल्क दे नाल, थिक एंड लॉन्ग शैम्पू बच्चे दुनिया खोले स्टाइल। सो जजेस, हुण रिजल्ट दा वेला हो गया है, मैं बाहर जानी हाँ ते मुटियारा नूं ग्रुप्स दे विच अंदर भेज दियां, तुसी प्लीज अपना वैल्यूएबल रिजल्ट सुनाना शुरू करो। थैंक यू सारा। थैंक यू। गर्ल्स प्लीज भेज दियो। हाँ जी राजे, तैयार हो फिर? जी सर। सो तुहाडे विचों दो कुड़ियां अगे जाणगियां, उन्हां नूं ये साडे स्टूडियो दी टिकट मिलेगी। सो आपां शुरू करदे हां, सब तो पहला जी चलो आपां पॉजिटिव शुरुआत करदे हां, टिकट जिन्हों मिलनी है। सो ओहो संदीप, दूसरी कुड़ी जेड़ी साडे नाल अगे जा रही है वो है जगदीप कौर। ते बाकी जिन्नियां भी कुड़ियां ने तुसी बहुत वधिया परफॉर्म किया, सिर्फ थोड़े जे परसेंट करके रह गए, और अगली वारी जरूर ट्राई करना। गर्ल्स प्लीज भेज दियो। एक्साइटेड? यस मैम। सो फर्स्ट जेड़ी कुड़ी असी नाल लेके जा रहे हैं स्टूडियो राउंड्स दे विच वो है रूप किरण।
हाँ जी, सेकंड जेडे कंटेस्टेंट हैगे ने ओ हैगे ने जी 12 नंबर हसनप्रीत कौर। एक लड़की जिहड़ी वेटिंग च तुहाडे चो ए नवजोत कौर नंबर 18। सो तुसी वेटिंग चो, बाकी सब भी बहुत अच्छा परफॉर्म कीता तुसी। ऑल द वेरी बेस्ट, होर बेहतर करना अपनी जिंदगी च। थर्ड ग्रुप भेजो प्लीज। ये जड़ा ग्रुप है एदे विच्चों दो कुड़ियां वेटिंग च ने, दो कुड़ियां सिलेक्टेड है। और जेड़ी कुड़ी फर्स्ट सिलेक्टेड है वो है जसलीन कौर। अगली एक कुड़ी जड़ी ऐसी जजेस ने फैसला किया है, मतलब बहुत मुकाबला थोड़ा टफ है, तुम सारिया बहुत टैलेंटेड हो, लेकिन एक लड़की जड़ी साढ़े नाल अगे जा रही है वो है नवदीप कौर। ਅਤੇ ਜਿਹੜੀਆਂ ਦੋ ਕੁੜੀਆਂ ਹੈਗੀਆਂ ਨੇ ਜੀ ਵੇਟਿੰਗ ਦੇ ਵਿੱਚ 19 ਨੰਬਰ ਹਰਦੀਪ ਕੌਰ ਅਤੇ 27 ਨੰਬਰ ਕਾਜਲ। ਸੋ ਇਹ ਤੁਹਾਨੂੰ ਕਦੋਂ ਵੀ ਕਾਲ ਆ ਸਕਦੀ ਹੈਗੀ ਆ, ਅਤੇ ਬਾਕੀ ਤੁਹਾਡਾ ਸਫ਼ਰ ਅੱਜ ਤੱਕ ਇੱਥੇ ਖਤਮ ਹੁੰਦਾ। ਤੁਸੀਂ ਇਸ ਮੰਚ 'ਤੇ ਆਇਓ, ਆਡੀਸ਼ਨ ਕਲੀਅਰ ਕਰਕੇ ਇਸ ਮੰਚ ਤੱਕ ਆਇਓ। ਕਈ ਕੁੜੀਆਂ ਤਾਂ ਐਸੀਆਂ ਹੋਣੀਆਂ ਜਿਹੜੀਆਂ ਉੱਥੋਂ ਹੀ ਵਿਚਾਰੀਆਂ ਇਸ ਜਗ੍ਹਾ 'ਤੇ ਨਹੀਂ ਆਈਆਂ, ਸਾਡੇ ਰੂਬਰੂ ਵੀ ਨਹੀਂ ਹੋਈਆਂ। ਸੋ ਯੂ ਸ਼ੁੱਡ ਫੀਲ ਲੱਕੀ ਕਿ ਸਾਨੂੰ ਇਸ ਵਾਰ ਇੱਕ ਸਟੈਪ ਅੱਗੇ ਵਧਣ ਦਾ ਜ਼ਿੰਦਗੀ ਨੇ ਮੌਕਾ ਦਿੱਤਾ। ਹੋ ਸਕਦਾ ਅਗਲੀ ਵਾਰ ਹੋਰ ਬਹੁਤ ਬਿਹਤਰ ਮੌਕਾ ਤੁਹਾਡੇ ਲਈ ਇੰਤਜ਼ਾਰ ਕਰ ਰਿਹਾ ਹੋਵੇ। ਰੋਣਾ ਨਹੀਂ, ਬਿਲਕੁਲ, ਯੂ ਆਰ ਸਟਰੋਂਗ ਗਰਲਸ, ਤੁਸੀਂ ਇੰਨੇ ਛੋਟੇ ਛੋਟੇ ਚੀਜ਼ਾਂ ਨਾਲ ਘਬਰਾ ਨਹੀਂ ਸਕਦੀਆਂ, ਠੀਕ ਹੈ ਨਾ। ਫਿਰ ਉਹ ਕੁੜੀ ਮਿਸ PTC ਪੰਜਾਬੀ ਨਹੀਂ ਬਣ ਸਕਦੀ ਜਿਹਦੇ ਅੰਦਰ ਇਹ ਤਾਕਤ ਨਹੀਂ ਹੈ ਕਿ ਉਹ ਹਾਰਾ ਨਾ ਜਾ ਸਕੇ। ਥੈਂਕ ਯੂ ਵੈਰੀ ਮੱਚ ਗਰਲਸ, ਥੈਂਕ ਯੂ, ਆਲ ਦਾ ਵੈਰੀ ਬੈਸਟ। ਹੋਰ ਤਿਆਰੀ ਕਰਕੇ ਆਇਓ ਅਗਲੀ ਵਾਰ, ਠੀਕ ਹੈ। ਸੋ ਜੀ, ਮਿਲ ਗਈਆਂ ਨੇ ਸਾਨੂੰ ਉਹ ਮੁਟਿਆਰਾਂ ਜੋ ਪਹੁੰਚਣਗੀਆਂ ਮਿਸ PTC ਪੰਜਾਬੀ 2022 ਦੇ ਸਟੂਡੀਓ ਰਾਊਂਡਸ ਦੇ ਵਿੱਚ। ਜੱਜਸ, ਓਵਰਆਲ ਆਡੀਸ਼ਨ ਜਿਹੜੇ ਹੋਏ, ਸਾਰੀਆਂ ਮੁਟਿਆਰਾਂ ਇੱਥੇ ਆਈਆਂ, ਤੁਸੀਂ ਉਹਨਾਂ ਨੂੰ ਪਰਖਿਆ, ਓਵਰਆਲ ਆਡੀਸ਼ਨ ਰਾਊਂਡ ਤੁਹਾਨੂੰ ਕਿਵੇਂ ਦੇ ਲੱਗੇ? ਹਰ ਤਰ੍ਹਾਂ ਦਾ ਜੋ ਅਸੀਂ ਚਾਹੁੰਦੇ ਸੀ, ਮੈਨੂੰ ਲੱਗਦਾ ਕਿ ਇਸ ਵਾਰ ਸਾਡੇ ਕੋਲ ਮਿਸ PTC ਪੰਜਾਬੀ 2022 ਦੇ ਲਈ ਬਹੁਤ ਹੀ ਅੱਛੀਆਂ ਟਫ ਕੰਪੀਟੀਸ਼ਨ ਵਾਲੀਆਂ ਕੁੜੀਆਂ ਨੇ। ਹੁਣ ਅੱਗੇ ਦੇਖਦੇ ਹਾਂ ਕਿ ਕਾਟੇ ਦੀ ਟੱਕਰ ਦੇ ਵਿੱਚ ਕੀ ਹੁੰਦਾ। ਰਾਈਟ, ਇਹ ਵੀ ਐਕਸਪੈਕਟੇਸ਼ਨਸ ਹੁਣ ਸਟੂਡੀਓ ਰਾਊਂਡ ਦੇ ਲਈ ਕਿੰਨੀਆਂ ਕੁ ਵੱਧ ਗਈਆਂ ਨੇ, ਕਿਉਂਕਿ ਤੁਸੀਂ ਕ੍ਰੀਮ ਸਿਲੈਕਟ ਕਰ ਲਈ ਹੈ ਸਾਰੀ, ਕੀ ਲੱਗਦਾ? ਮੁਕਾਬਲਾ ਤਾਂ ਬਹੁਤ ਤਕੜਾ ਹੋਣ ਵਾਲਾ ਹੈਗਾ। ਸੋ ਇਹ ਬਹੁਤ ਹੀ ਚੰਗੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਨੂੰ ਵੀ ਖੁਸ਼ੀ ਹੁੰਦੀ ਹੈਗੀ ਜਦੋਂ ਸਾਹਮਣੇ ਇੰਨੇ ਵਧੀਆ ਕਾਬਿਲ ਬੱਚੇ ਆਉਂਦੇ ਹੈਗੇ ਨੇ। ਪਰ ਜਦੋਂ ਹੁਣ ਆਪਾਂ ਆਡੀਸ਼ਨ ਕਰ ਰਹੇ ਸੀਗੇ, ਵਿੱਚੋਂ ਵਿੱਚੋਂ ਮੈਨੂੰ ਕਈ ਵਾਰੀ ਡਿਸਅਪੁਆਇੰਟਮੈਂਟ ਹੋਈ, ਕਿਉਂਕਿ ਮੈਨੂੰ ਲੱਗਦਾ ਵੀ ਉਹ ਬਹੁਤ ਜ਼ਿਆਦਾ ਵਧੀਆ ਡਿਜ਼ਰਵ ਕਰਦੇ ਨੇ, ਪਰ ਉਹਨਾਂ ਦਾ ਵਿਜ਼ਨ ਕਲੀਅਰ ਨਹੀਂ ਹੈਗਾ ਗਾ। ਤਿਆਰੀ ਕਰਕੇ ਆਉਂਦੇ ਨੇ, ਪਰ ਰਟੀਆਂ ਰਟਾਈਆਂ ਚੀਜ਼ਾਂ ਹੁੰਦੀਆਂ ਨੇਗੀਆਂ ਅੰਦਰੋਂ ਆਪਣੀ ਫੀਲ ਕੀ, ਉਹ ਜਜ਼ਬਾ ਉਹਨਾਂ ਦਿਖਦਾ ਨਹੀਂ ਹੈਗਾ। ਉਹ ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ NTC ਵਾਲਾ ਬੇਰ ਲਾਉਣਾ। ਸੋ ਇਹ ਚੀਜ਼ ਮੈਨੂੰ ਮਹਿਸੂਸ ਹੋਈ। ਬਾਕੀ ਜਿਨ੍ਹਾਂ ਦੇ ਵਿੱਚ ਜਜ਼ਬੇ ਸੀਗੇ ਉਹ ਬਾਕਮਾਲ ਸੀ, ਅਤੇ ਕਰੀਮ ਆਪਾਂ ਕੱਢ ਲੈਣੀ ਹੈ ਵੀ ਮੁਕਾਬਲਾ ਬਹੁਤ ਤਕੜਾ ਹੋਣ ਵਾਲਾ। ਇੱਕ ਸੇਰ ਹੈ ਤਾਂ ਦੂਜਾ ਸਵਾ ਸੇਰ ਹੈ, ਤਾਂ ਫਿਰ ਅਸੀਂ ਪੂਰੇ ਦੇਖ ਰਹੇ ਹਾਂ ਵੀ ਹੁਣ ਕੀ ਉਹਨਾਂ ਦਾ ਹੋਰ ਅੱਗੇ ਟੈਲੈਂਟ ਬਾਹਰ ਆਊਗਾ। ਬਿਲਕੁਲ, ਕਿਉਂਕਿ ਅਸੀਂ ਵੈਸੇ ਵੀ ਗੱਲ ਕਰ ਰਹੇ ਸੀ ਕਿ ਜਦੋਂ ਇੱਥੇ ਕੁੜੀਆਂ ਆਉਂਦੀਆਂ ਨੇ ਬਿਲਕੁਲ ਰੋਅ ਹੁੰਦੀਆਂ ਨੇ,
ਉਹ ਜਿੰਨੀ ਕੁ ਉਹਨਾਂ ਨੂੰ ਸਮਝ ਹੁੰਦੀ ਉੰਨੀ ਕੁ ਤਿਆਰੀ ਕਰਕੇ ਆ ਜਾਂਦੀਆਂ ਨੇ ਬਟ ਉਹ ਇਹ ਭੁਲੇਖੇ 'ਚ ਬਿਲਕੁਲ ਨਾ ਰਹਿਣ ਕਿ ਜੱਜਿਸ ਅਗਰ ਆਡੀਸ਼ਨ ਰਾਊਂਡ 'ਚ ਬਹੁਤ ਜ਼ਿਆਦਾ ਸੋਫਟ ਸੀਗੇ ਤਾਂ ਉਹ ਅੱਗੇ ਜਾ ਕੇ ਨਹੀਂ ਇਹਨਾਂ ਨੂੰ ਟੋਕਣਗੇ ਜਾਂ ਕੋਈ ਚੀਜ਼ ਨਹੀਂ ਸੁਧਾਰਨਗੇ ਬਿਕੋਜ਼ ਐਟ ਦੀ ਐਂਡ ਆਫ ਦਾ ਡੇ ਇਹ ਕੰਪੀਟੀਸ਼ਨ ਹੈ ਸੋ ਮੈਨੂੰ ਇਹ ਹੈ ਕਿ ਅਸੀਂ ਇੰਨਾ ਸਟ੍ਰਿਕਟਲੀ ਉਹਨਾਂ ਨੂੰ ਜੱਜ ਕਰਨ ਵਾਲੇ ਹਾਂ ਤਾਂ ਕਿ ਅਸੀਂ ਬੈਸਟ ਲੈ ਕੇ ਜਾਈਏ ਔਰ ਕੋਈ ਸਾਡੇ ਉੱਤੇ ਕੁਐਸਚਨ ਮਾਰਕ ਨਾ ਲਾਵੇ ਕਿ ਅਸੀਂ ਇੱਕ ਵਧੀਆ ਕੁੜੀ ਨਹੀਂ ਚੁਣੀ ਸੋ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਉਹਨਾਂ ਦਾ ਕੋਨਫੀਡੈਂਸ ਔਰ ਸਾਡੀ ਜੱਜਮੈਂਟ ਆਈ ਥਿੰਕ ਇਟਸ ਅ ਗ੍ਰੇਟ ਕੰਬੀਨੇਸ਼ਨ ਬਿਲਕੁਲ ਜੀ ਜੱਜਸ ਦੇ ਪੈਰਾਮੀਟਰਸ ਸੈੱਟ ਹੋ ਚੁੱਕੇ ਨੇ ਹੁਣ ਸਟੂਡੀਓ ਰਾਊਂਡਸ ਦੇ ਲਈ ਬਹੁਤ ਹੀ ਜ਼ਿਆਦਾ ਹਾਈ ਤੁਸੀਂ ਸਾਰੇ ਵੀ ਸਾਡੇ ਨਾਲ ਸਟੂਡੀਓ ਰਾਊਂਡਸ ਦੇ ਵਿੱਚ ਬਣੇ ਰਹੋ ਕਿਉਂਕਿ ਜਿਵੇਂ ਜੱਜਸ ਨੇ ਕਿਹਾ ਹੁਣ ਹੋਏਗਾ ਜੀ ਕਾਂਟੇ ਦੀ ਟੱਕਰ ਵਾਲਾ ਮੁਕਾਬਲਾ ਤੁਸੀਂ ਸਾਰੇ ਸਟੂਡੀਓ ਰਾਊਂਡਸ ਦੇ ਲਈ ਬਣੇ ਰਹੋ ਫਿਲਹਾਲ ਆਡੀਸ਼ਨਸ ਰਾਊਂਡ ਅੱਜ ਹੁੰਦੇ ਨੇ ਇੱਥੇ ਹੀ ਖਤਮ ਮੈਨੂੰ ਯਾਨੀ ਸਾਰਿਆਂ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਦੇਖਦੇ ਰਹੋ ਪੀਟੀਸੀ ਨੈਟਵਰਕ